वाहेगुरु जी का खालसा, वाहेगुरु जी की फतेह। जिवें कि आपां नूं पता ही है कि पंजाब दे जो कुछ दिनों तो हालात बने हुए आ, इन्हां हालातों बारे मेरे ख्याल च देश विदेश दे हर एक सिख नूं, सिख कह लईए जां आम हर एक वर्ग दे बंदे नूं पता लग चुका कि जो कुछ पंजाब दे विच वापर रहा। गुरु साहब जी ने जो विचारता दित्ती सानूं कि असी किवें मानवता की सेवा करनी आ, किवें असी समाज दे विच रब्बी गुणा दे मुताबक जीवन जीना वा, गुरु नानक साहब तो लैके दसम पातशाह जी तक दसां जामां विच गुरु साहब जी ने इसे विचारधारा नूं प्रचारिया भी, अपने पिंड ते हंडाया भी, बहुत उतरा चढ़ा भी आए। आपां वेखदे हां कि तरह तरह दीआं चुनौतियां सिखां दे सामने आउंदियां रहियां, घल्लूघारे वापरदे रहे आ, बहुत कुछ नुकसान पहला साढ़े परिवार हंडा चुके आ, पर जदों कोई इस नुकसान बारे सानू कोई आगाह करदा वा, तरह तरह के शब्दों के नाल असीं उहनां व्यक्तियों नूं संबोधन करदे आ। जिवें कि मेरे ख्याल च कोई लुकी छिपी गल नहीं कि जो इस वक्त पंजाब के हालात बने हुए आ, किवें नौजवानों की फड़ो फड़ाई हो रही आ, किवें धारावां ला के तो उन्होंने जेलों में बंद किया जा रहा वा। जे थोड़ा जिहा इस तों पिछे जाइए, जदों कोई प्रचारक जां कोई बुद्धिजीव जां इदां कह लईए भी जिहड़े जेलों के बंदी सिंह साढ़े उन्हां विचों कुछ जिहड़े भावें परोल ते आए आ ते भावें सजावां पूरियां करके आए आ, जदों उह अपने जिंदगी दे तजर्बे विचों कोई सानू मत देण दी कोशिश करदे आ कि असीं सारे राह अपना के वेख ले, पर वीरो इह राह सही नहीं आ। मामा ने पहले पुत बहुत गवाए आ, परिवारां दे परिवार उजड़ गए आ, जां जिन्हां ने इह समें अपने पिंडे ते हंडाए आ उन्हां परिवारां नूं जाके पुछ के वेखो। 84 तों लै के कई साल पंजाब दे कईआं पिंडां विच बरातां ने चढ़ियां, जदों कोई सानू कोई भी इह गल समझाउंदा वा ते बहुत वारी असीं उलारू हो के उन्हां नूं असीं दल्ले, कामरेड, सरकारी इदां दे शब्दां दे नाल संबोधन करदे, ते बहुते बंदियां दे अंदर विचार हुंदे वी आ उह फेसबुक दे इहनां गालां तों डरदे बोलदे ने। जदों कोई साडे वर्गा बलारा स्टेज ते गल बोलदा ते बड़ी छेती कह दिंदे जी इह ते डरपोक वा, पर अज हालात तुसीं वेख चुके, हत्थां नाल दित्तियां गंढां मूँह नाल खोलणियां पैंदियां। जदों ते साडे वल्लों कुछ पुलिस ते हमले किए जाते हैं, थाणियों के उत्ते जाके धक्के ना कब्जे किए जाते, उदू तो असं ये कहने भी साढ़े बब्बर शेरां ने उन्होंने नुकरे लाता। जदों कानून अपने मुताबक गल करता कोई, उस हूँ जायज नजायज में फड़े जाने, ये नहीं देखा जाना भी किन्ने जायज है किन्ने नजायज, वो तुम्हें पता ही भी सरकार जिम्मे काम कर दी, वो तो होना ही आ। जो असं बहाने उन्होंने दें, मौके दें, तो उन्होंने मौकों के खमियाजे भी तो सू भुगतने पैने, पर असं इन्होंने गलतियों तो कभी सीखने की कोशिश करा? साडे कई ढाडी कवीशर प्रचारक किल किल के स्टेजा ते जदों ये विचारां करदे वी तगड़े हो जाओ, मार दो, वढ़ दो, कि गुरु साहब जी दी विचारधारा है जे सच्ची वाकई असीं राज दी गल करनी है ते कि ये तरीका हैगा राज करन दा। तुसीं पढ़ो लिखो, अपने अंदर वह कला पैदा करो, गुण पैदा करो, उन्हां वाले बन्ने असीं तुरन नूं तैयार ने। फिर आ तुसीं वेखो विदेशां विच किवें जिहड़ियां एवेंसियां दे अगे जिहड़ा भन तोड़ कीती गई, सीसे भन्ने गए, कि इहदे नाल असीं किहड़ा मैसेज देना चाहुंदे आ? जे विदेशां दे वाकई इहनां लोकां नूं असीं दसणा चाहुंदे कि साडे नाल उस देश धक्का हो रिहा, ते कि इह तरीका हैगा भला? Chegou a hora de repensar a escovagem dos seus dentes. Novo Sensodyne Nourish. Os ਉਹ ਕਹਿਣਗੇ ਵੀ ਤੁਸੀਂ ਗਲਤ ਜੀ, ਜਿਸ ਤਰ੍ਹਾਂ ਤੁਸੀਂ ਸੀਸੇ ਭਨ ਰਹੇ ਜਾ ਕੇ ਹੁੱਲੜ ਬਾਜੀ ਕਰ ਰਹੇ, ਜਾ ਕੇ ਕੋਈ ਸਾਨੂੰ ਸਮਝਾਉਣ ਵਾਲਾ ਨਹੀਂ ਹੈਗਾ ਵੀ ਅਸੀਂ ਕਿੰਨਾ ਖਮਿਆਜਾ ਭੁਗਤ ਚੁੱਕੇ ਹਾਂ ਪਹਿਲਾਂ। ਮੇਰੀ ਵਿਦੇਸ਼ਾਂ 'ਚ ਵੀਰਾਂ ਨੂੰ ਵੀ ਬੇਨਤੀ, ਜਿਹੜੇ ਵਿਦੇਸ਼ਾਂ 'ਚ ਵੱਸਦੇ ਆ, ਵੀ ਤਰਲਾ ਤੁਹਾਡੇ ਅੱਗੇ, ਪਹਿਲਾਂ ਤਾਂ ਕੁਝ ਚਿੱਟੇ ਨਾਲ ਮਰ ਰਹੇ ਆ, ਨਸ਼ਿਆਂ ਨਾਲ ਮਰ ਰਹੇ ਆ, ਫਿਰ ਅਸੀਂ ਬਹਾਨਾ ਹੈ ਮਾਰਦੇ ਚਿੱਟੇ ਨਾਲ ਵੀ ਤਾਂ ਮਰਨੇ, ਇਹਦਾ ਮਤਲਬ ਤੁਸੀਂ ਚਿੱਟੇ ਨਾਲ ਵੀ ਮਰਨੇ ਅਤੇ ਇੱਦਾਂ ਵੀ ਮਾਰਨੇ, ਇਹਦਾ ਮਤਲਬ ਤੁਸੀਂ ਇਹ ਨਹੀਂ ਚਾਹੁੰਦੇ ਕਿ ਸਾਡੀਆਂ ਮਾਵਾਂ ਦੇ ਪੁੱਤ ਕੋਈ ਕੰਮ ਕਰਨ? ਪੁੱਛ ਕੇ ਵੇਖੋ ਉਹਨਾਂ ਨੂੰ, ਜਿਹੜੇ ਸ਼ਬਦ ਬੋਲਦੇ ਕਿਹੜੀ ਮੱਸਿਆ ਲੱਗਣ ਨੂੰ ਹਟਦੀ, ਉਹ ਪੁੱਛ ਕੇ ਵੇਖੋ ਜਿਹਨਾਂ ਘਰਾਂ 'ਚੋਂ ਇੱਕ ਚਿਰਾਗ ਜਾਂਦਾ, ਮੱਸਿਆ ਲੱਗਣ ਨੂੰ ਹਟਦੀ ਹੈ ਕਿ ਨਹੀਂ ਹਟਦੀ? ਠੀਕ ਹੈ, ਗੁਰੂ ਸਾਹਿਬ ਨੇ ਸਿਰ ਦੇਣ ਦੀ ਗੱਲ ਕੀਤੀ ਹੈ, ਪਰ ਬਿਨਾਂ ਵਜ੍ਹਾ ਜਾ ਕੇ ਤੁਸੀਂ ਕੰਧਾਂ 'ਚ ਟੱਕਰਾਂ ਮਾਰਦੇ ਫਿਰੋ, ਇਹ ਵੀ ਗੁਰੂ ਸਾਹਿਬ ਨੇ ਕਿਤੇ ਨਹੀਂ ਕਿਹਾ।
ਸਿਆਣਪ ਦੀ ਗੱਲ ਆ, ਸੂਝਵਾਨਤਾ ਦੀ ਗੱਲ ਵਾ, ਨਸ਼ਿਆਂ ਤੋਂ, ਖੰਡੇ ਦੀ ਪੌਲ ਤੋਂ। ਜੇ ਆਪਾਂ ਇਹ ਕਹਿ ਰਹੇ ਵੀ ਸਰਕਾਰਾਂ ਤੇ ਸਾਰੀਆਂ ਚਾਹੁੰਗੀਆਂ ਵੀ, ਉਹ ਕਿਉਂ ਚਾਹੁੰਗੀਆਂ ਵੀ, ਉਹ ਤੇ ਹਰ ਸਟੇਟ ਵਿੱਚ ਨਸ਼ਾ ਹੈਗਾ, ਪੰਜਾਬ 'ਚ ਹੈਗਾ ਹੀ, ਆਪਾਂ ਨੂੰ ਪਤਾ। ਅਗਲੇ ਤੇ ਚਾਹੁਣਗੇ ਵੀ ਨਸ਼ੇ ਪੀ ਕੇ ਤੁਸੀਂ ਮਰੋ, ਪਰ ਬਚਾਉਣਾ ਤੁਸੀਂ ਆਪਣੇ ਆਪ ਨੂੰ ਹੈ ਨਾ। ਕੀ ਵਿਦੇਸ਼ਾਂ ਵਿੱਚ ਨਸ਼ਾ ਹੈ ਨੀ? ਕੀ ਵਿਦੇਸ਼ਾਂ ਵਿੱਚ ਨੌਜਵਾਨ ਨਸ਼ੇ ਨਾਲ ਨੀ ਮਰ ਰਹੇ? ਵਿਦੇਸ਼ਾਂ ਵਿੱਚ ਡਰੱਗ ਨੀ ਹੈਗਾ? ਸਾਰੀਆਂ ਤੁਸੀਂ ਵਿਦੇਸ਼ ਦੀ ਗੱਲ ਛੱਡੋ, ਪੰਜਾਬ ਤੋਂ ਬਾਹਰ ਦੀਆਂ ਸਟੇਟਾਂ ਵਿੱਚ ਨਸ਼ਾ ਹੈ ਨੀ? ਜਿਹਨੇ ਬਚਾਉਣਾ ਉਹਨੇ ਆਪਣੇ ਆਪ ਨੂੰ ਬਚਾਅ ਵਿੱਚ ਰਹਿ ਕੇ ਵੀ ਬਚਾ ਲੈਣਾ, ਜਿਹਨੇ ਨਹੀਂ ਬਚਾਉਣਾ ਉਹਨੇ ਵਿਦੇਸ਼ਾਂ ਜਾ ਕੇ ਵੀ ਇਸ ਨਸ਼ੇ ਦੇ ਘੇਰੇ 'ਚ ਆਉਣਾ ਹੀ ਆਉਣਾ। ਕਿਉਂ ਨੀ ਅਸੀਂ ਮੰਨਦੇ ਵੀ ਕੋਈ ਸਾਡੀਆਂ ਆਪਣੀਆਂ ਗਲਤੀਆਂ ਹੈਗੀਆਂ? ਠੀਕ ਆ, ਸਰਕਾਰਾਂ ਤੇ ਹੁਣ ਜਦੋਂ ਆਟੇ ਨੂੰ ਪਲੇਟ ਨੂੰ ਲੱਗਣਾ ਹੀ ਲੱਗਣਾ, ਇਹ ਨੀ ਦੇਖਿਆ ਜਾਣਾ ਕਿ ਕਿਹਨੇ ਗਲਤੀ ਕੀਤੀ ਕਿਹਨੇ ਨਹੀਂ ਕੀਤੀ। ਉਹ ਜਿਹੜੀ ਗੁਰੂ ਨਾਨਕ ਸਾਹਿਬ ਜੀ ਨੇ ਗੱਲ ਕਹੀ ਸੀ ਨਾ ਇੱਕ ਵਾਰੀ, ਜਦੋਂ ਭਾਈ ਮਰਦਾਨਾ ਜੀ ਨੇ ਸਵਾਲ ਕੀਤਾ ਕਿ ਮਹਾਰਾਜ ਏਮਨਾਬਾਦ ਦੀ ਧਰਤੀ ਦੇ ਲੋਕਾਂ ਦਾ ਕਸੂਰ ਕੀ ਸੀ ਜਿਹੜਾ ਬਾਬਰ ਨੇ ਏਡਾ ਵੱਡਾ ਹਮਲਾ ਕਰਤਾ? ਬੜੀ ਪਿਆਰੀ ਗੱਲ ਇਤਿਹਾਸ ਵਿੱਚ ਆਉਂਦੀ ਹੈ ਵੀ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਵੀ ਕਿ ਇੱਕ ਵਾਰ ਬਾਬਰ ਜਦੋਂ ਭਾਰਤ ਦੇਸ਼ ਤੇ ਹਮਲਾ ਕਰਨ ਆ ਰਿਹਾ ਸੀ ਤੇ ਉਹਨੇ ਏਮਨਾਬਾਦ ਦੇ ਲੋਕਾਂ ਨੂੰ ਆਖਿਆ ਮੇਰੀ ਫੌਜ ਨੂੰ ਰੋਟੀ ਖਵਾ, ਤੇ ਉਹਨਾਂ ਨੇ ਵੀ, ਉਹ ਵੀ ਗੜੀ ਤਾਕਤਵਰ ਸੀ, ਉਹਨਾਂ ਨੇ ਮਨਾ ਕਰਤਾ ਵੀ ਅਸੀਂ ਕੋਈ ਰੋਟੀ ਖਵਾਈਏ, ਕਿਉਂਕਿ ਉਹ ਵੀ ਅਗਲੇ ਤਾਕਤਵਰ ਸੀ। ਹੁਣ ਉਹ ਉਸ ਗੱਲ ਦੀ ਖੁੰਦਕ ਰੱਖੀ ਉਹਨੇ ਆਪਣੇ ਮਨ 'ਚ ਜਦੋਂ ਉਹਨੇ ਭਾਰਤ ਦੇਸ਼ ਤੇ ਹਮਲਾ ਕੀਤਾ ਤੇ ਉਹਨੇ ਸਭ ਤੋਂ ਪਹਿਲਾਂ ਏਮਨਾਬਾਦ ਦੇ ਲੋਕਾਂ ਨੂੰ ਜਿਹੜਾ ਸੀ ਉਹ ਕੱਟ ਵੱਟ ਕੀਤੀ, ਕਤਲੇਆਮ ਕੀਤਾ, ਬਹੁਤ ਕੁਝ ਵਾਪਰਿਆ। ਤੇ ਉੱਥੇ ਗੱਲ ਮਰਦਾਨੇ ਨੇ ਇੱਕ ਸਵਾਲ ਕੀਤਾ, ਮਹਾਰਾਜ ਵੀ ਚਲੋ ਮੰਨ ਲਿਆ ਵੀ ਕੁਝ ਬੰਦਿਆਂ ਨੇ ਨਾ ਕੀਤੀ ਹੋਊਗੀ, ਬਾਕੀ ਏਮਨਾਬਾਦ ਦੇ ਵਿੱਚ ਵਸਣ ਵਾਲੇ ਲੋਕਾਂ ਦਾ ਕੀ ਕਸੂਰ ਸੀ? ਤੇ ਉੱਥੇ ਗੁਰੂ ਸਾਹਿਬ ਨੇ ਬੜਾ ਪਿਆਰਾ ਜਵਾਬ ਦਿੱਤਾ ਸੀ। ਮਰਦਾਨਾ ਜੀ ਦਾ ਲੇਟ ਗਏ ਆ, ਸਾਖੀਕਾਰ ਲਿਖਦਾ ਬੜੀ ਪਿਆਰੀ ਗੱਲ ਕਿ ਗੁਰੂ ਸਾਹਿਬ ਜੀ ਲੇਟ ਗਏ, ਮਹਾਰਾਜ ਨੇ ਕੁਝ ਮਿੱਠਾ ਲੈ ਕੇ ਤੇ ਉਹਦੇ ਸਰੀਰ ਤੇ ਰੱਖਤਾ। ਕੀੜੀਆਂ ਹੁੰਦੀਆਂ ਤੇ ਉਹਨਾਂ ਵਿੱਚੋਂ ਇੱਕ ਕੀੜੀ ਨੇ ਆਣ ਕੇ ਤੇ ਮਰਦਾਨੇ ਦੇ ਸਰੀਰ ਤੇ ਦੰਦੀ ਵੜਤੀ ਤੇ ਮਰਦਾਨੇ ਨੇ ਇੱਦਾਂ ਉਹ ਜਗ੍ਹਾ ਨੂੰ ਮਲ ਦਿੱਤਾ ਤੇ ਕਈ ਕੀੜੀਆਂ ਮਰ ਗਈਆਂ। ਮਹਾਰਾਜ ਕਹਿੰਦੇ ਕੀ ਹੋਇਆ ਮਰਦਾਨਿਆ? ਕਹਿੰਦਾ ਮਹਾਰਾਜ ਕੀੜੀ ਨੇ ਦੰਦੀ ਵੜਤੀ ਹੈ। ਕਹਿੰਦੇ ਦੰਦੀ ਤੇ ਇਹ ਕੀੜੀ ਨੇ ਵੱਡੀ ਬਾਕੀ ਕੋਈ ਮਾਰੀਆਂ ਤੇ ਮਰਦਾਨਾ ਦਾ ਮਹਾਰਾਜ ਉਹਦੇ ਮਗਰ ਲੱਗੀਆਂ ਸੀ। ਜਦੋਂ ਨੁਕਸਾਨ ਹੋਣਾ ਨਾ ਉਦੋਂ ਇਹ ਨੀ ਵੇਖਿਆ ਜਾਣਾ ਵੀ ਤੁਹਾਨੂੰ ਦੰਦੀ ਕਿਹਨੇ ਵੱਢੀ ਆ, ਉਹ ਜਿਹੜੀਆਂ ਮਗਰ ਲੱਗੀਆਂ ਹੋਈਆਂ ਕੀੜੀਆਂ, ਨੁਕਸਾਨ ਉਹਨਾਂ ਦਾ ਵੀ ਨਾਲ ਉਨਾ ਹੀ ਹੋਣਾ। ਸਾਡੇ ਨਾਲ ਵਾਪਰਿਆ ਪਹਿਲਾਂ ਕੁਝ, ਬਹੁਤ ਕੁਝ ਆਪਣੇ ਨਾਲ ਵਾਪਰ ਚੁੱਕਾ। ਪੁੱਛ ਕੇ ਵੇਖੋ 84 ਵਿੱਚ ਜਿਹਨਾਂ ਜਿਹਨਾਂ ਘਰਾਂ ਦੇ ਚਿਰਾਗ ਬੁਝੇ ਉਹਨਾਂ ਮਾਵਾਂ ਨੂੰ ਅੱਜ ਤੱਕ ਇਨਸਾਫ਼ ਨਹੀਂ ਮਿਲਿਆ। ਅੱਜ ਤੱਕ ਤੇ ਅਸੀਂ ਕਦੀ ਨਾਨਾਵਾਦੀ ਕਮਿਸ਼ਨ ਬੈਠਦਾ, ਕਦੀ ਕੋਈ ਕਿੰਨੇ ਕਮਿਸ਼ਨ, ਇੱਕ ਬੰਦੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚੇ ਲਾ ਰਹੇ ਹਾਂ, ਅਸੀਂ ਉਹ ਤੇ ਅਜੇ ਰਿਹਾ ਕੀ ਕਰਾਉਣੇ, ਅਸੀਂ ਹੋਰ ਬੰਦੀ ਕਰਾ ਲਿਆ। ਅਜੇ ਵੀ ਸਿਆਣੇ ਬਣ ਜਾਓ ਮੇਰੇ ਵੀਰੋ, ਖਾਸ ਕਰਕੇ ਉਹਨਾਂ ਮਾਪਿਆਂ ਨੂੰ ਬੇਨਤੀ ਹੈ ਜਦੋਂ ਤੁਹਾਡੇ ਬੱਚੇ ਘਰੋਂ ਤਿਆਰ ਹੋ ਕੇ ਜਾਂਦੇ ਆ, ਉਦੋਂ ਤੁਸੀਂ ਇੱਕ ਵਾਰ ਨੀ ਪੁੱਛਦੇ ਵੀ ਪੁੱਤ ਕਿੱਥੇ ਚੱਲਿਆ, ਕਿਹਦੇ ਨਾਲ ਚੱਲਿਆ, ਤੂੰ ਕੀ ਕਰਨ ਚੱਲਿਆ। ਅਜੀ ਅਸੀਂ ਖੰਡੇ ਦੀ ਪੌਲ ਛਕਾਉਂਦੇ ਹਾਂ ਜੀ, ਅਸੀਂ ਨਸ਼ਿਆਂ ਤੋਂ ਨੌਜਵਾਨਾਂ ਨੂੰ ਰੋਕਦੇ ਹਾਂ ਜੀ, ਇੱਥੋਂ ਇਸ ਕਰਕੇ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ। ਖੰਡੇ ਦੀ ਪੌਲ ਤੇ ਮੇਰੇ ਖਿਆਲ ਚ ਪੰਜਾਬ ਦੀਆਂ ਕਿੰਨੇ ਜਥੇਬੰਦੀਆਂ ਤੇ ਹਰ ਜਥੇਬੰਦੀ ਨੂੰ ਪਤਾ ਹੋਣਾ ਵੀ ਕਿੰਨੇ ਕਿੰਨੇ ਨੂੰ ਤੁਸੀਂ ਅੱਜ ਤੱਕ ਖੰਡੇ ਦੀ ਪੌਲ ਛਕਾ ਚੁੱਕੇ ਆ, ਕਦੀ ਤੁਹਾਨੂੰ ਤੁਹਾਡੇ ਰੁਕਾਵਟ ਪੈਦਾ ਕੀਤੀ ਕਿਸੇ ਸਰਕਾਰ ਨੇ ਆਣਗੇ? ਉਹਦੇ ਆਪਣਾ ਕੰਮ ਕਰੀ, ਸਾਨੂੰ ਆਪਣਾ ਕੰਮ, ਜਦੋਂ ਤੁਸੀਂ ਧੱਕੇ ਨਾ ਜਾ ਕੇ ਵਿੱਚ ਵੱਜੋਗੇ ਜਾ ਕੇ, ਨੁਕਸਾਨ ਕੁੱਲ ਮਿਲਾ ਕੇ ਸਾਡਾ ਹੋਣਾ। ਜੇ ਅੱਗੇ ਪੁਲਿਸ ਵਾਲਿਆਂ ਚ ਉਹ ਵੀ ਸਾਡੀਆਂ ਪੰਜਾਬੀ ਮਾਵਾਂ ਦੇ ਪੁੱਤ ਵੱਧ, ਜੇ ਇਧਰੋਂ ਨੁਕਸਾਨ ਹੋਣ ਤੇ ਇਹ ਵੀ ਸਾਡੇ ਆਪਣੀਆਂ ਪੰਜਾਬੀ ਮਾਵਾਂ ਦੇ ਪੁੱਤ ਵੱਧ, ਕਿ ਅਸੀਂ ਕੀ ਜੇ ਸਾਨੂੰ ਕੋਈ ਅਕਲ ਦੀ ਗੱਲ ਕਰਦਾ, ਜਿਹੜੇ ਬੰਦੀ ਜਿਹੜੇ ਜੇਲ੍ਹਾਂ ਚੋਂ ਆ ਕੇ ਬੰਦੇ ਬਾਹਰ ਆਣ ਕੇ ਸਾਨੂੰ ਅਕਲ ਸੂਝ ਦੀ ਗੱਲ ਦੱਸਦੇ ਆ, ਅਸੀਂ ਉਹਨਾਂ ਨੂੰ ਗਦਾਰ ਤੇ ਪਤਾ ਨੀ, ਉਹ ਬੰਦੇ ਜਿਹਨਾਂ ਨੇ ਕੀਤਾ ਵੀ ਕੁੱਝ ਨੀ ਉਹਨਾਂ ਨੂੰ ਮਿੰਟਾਂ ਵਿੱਚ ਗਦਾਰ ਦਾ ਪ੍ਰਮਾਣ ਪੱਤਰ ਜਾਰੀ ਕਰ ਦਿੰਦੇ ਆ। ਕਿੰਨੇ ਬੰਦੇ ਆ ਜਿਹੜੇ ਜੇਲ੍ਹਾਂ ਚੋਂ ਆ ਕੇ ਜਿਹੜੇ ਆਪਣੀ ਜ਼ਿੰਦਗੀ ਦੇ ਤਜਰਬੇ ਚੋਂ ਦੱਸ ਰਹੇ ਸੀ ਖੱਟਿਆ ਕੱਖ ਨੀ ਭਰਾ, ਸੱਚਾਈ ਆ, ਸਿਆਣੇ ਬਣ ਜਾਓ। ਜੇ ਸਾਡੇ ਸਾਡੇ ਘਰਾਂ ਨੂੰ ਸਿੱਖ ਲੱਗਾ ਤੇ ਅਸੀਂ ਤੁਹਾਡੀਆਂ ਮਾਵਾਂ ਦੇ ਪੁੱਤ ਬਚਾਉਣਾ ਚਾਹੁੰਦੇ। ਮੈਨੂੰ ਪਤਾ ਵੀ ਇਹ ਗੱਲ ਹੁਣ ਅੱਜ ਜਦੋਂ ਮੈਂ ਵੀਡੀਓ ਮੇਰੀ ਪੈਣੀ ਆ ਬਹੁਤ ਜ਼ਿਆਦਾ, ਮੈਨੂੰ ਪਤਾ ਮੈਨੂੰ ਗਾਲਾਂ ਕੱਢਦੇ, ਮੈਂ ਪਰਵਾਹ ਨਹੀਂ ਕਰਦਾ ਇਸ ਗੱਲ ਦੀ, ਪਰ ਖਾਸ ਕਰਕੇ ਉਹਨਾਂ ਪ੍ਰਚਾਰਕਾਂ ਨੂੰ ਜਿਹੜੀ ਮੇਰੀ ਬੇਨਤੀ ਆ, ਜਿਹੜੇ ਤੁਸੀਂ ਵਹਿਣ ਚ ਬਹਿੰਦੇ ਜੇ, ਇੱਕ ਵਾਰ ਸੋਚ ਕੇ ਵੇਖੋ, ਤੁਰ ਕੇ ਵੇਖੋ, ਤੁਸੀਂ ਇੱਕ ਵਾਰੀ ਇਸ ਰਾਹ ਦੇ ਪੁੱਛ ਕੇ ਵੇਖੋ ਉਹਨਾਂ ਮਾਵਾਂ ਨੂੰ, ਉਹਨਾਂ ਮਾਵਾਂ ਦੇ ਕੋਲੋਂ ਗੱਲ ਨਹੀਂ ਹੋ ਰਹੀ ਜਿਹਨਾਂ ਦੇ ਬੱਚੇ ਚਲੇ ਗਏ, ਉਹਨਾਂ ਬੱਚਿਆਂ ਨੂੰ ਪੁੱਛ ਕੇ ਵੇਖੋ ਜਿਹਨਾਂ ਦੇ ਪਿਓ ਅੱਜ ਉਹਨਾਂ ਦੇ ਘਰੋਂ ਚੁੱਕ ਕੇ ਲੈ ਗਈ ਪੁਲਿਸ। ਲੱਗਦਾ ਨੀ ਤੁਹਾਡੇ ਤੁਹਾਡੇ ਉਕਸਾਉਣ ਵਾਲਿਆਂ ਦਾ ਵੀ ਉਨਾ ਕਸੂਰ ਹੈ ਜਿੱਥੋਂ ਜਿੱਥੋਂ ਤੁਸੀਂ ਲਿਆ ਕੇ ਗੱਲ ਸ਼ੁਰੂ ਕਰ। ਢਾਡੀ ਕਿੱਦਾਂ ਸਟੇਜਾਂ ਦੇ ਬੋਲ ਬੋਲ ਕਿਹੜੇ ਕਿਹੜੇ ਕਵਿਤਾਵਾਂ ਕਹਿੰਦੇ ਆ, ਫਿਰ ਸ਼ਹੀਦੀ ਜਾਮੇ ਤੇ ਭਾਗਾਂ ਵਾਲੀਆਂ ਮਾਵਾਂ ਨੂੰ ਪ੍ਰਾਪਤ ਹੁੰਦੇ, ਇਹਦਾ ਮਤਲਬ ਧੱਕੇ ਨਾ ਜਾ ਕੇ ਯਾਰ ਤੁਸੀਂ ਕਿਸੇ ਦੇ ਵਿੱਚ ਵੱਜਣਾ, ਕਿ ਗੁਰੂ ਸਾਹਿਬ ਨੇ ਇਹ ਰਾਹ ਆਪਣਾ ਆਪ ਸਾਨੂੰ ਦੱਸਿਆ ਸੀ। ਜੇ ਸਾਨੂੰ ਕੋਈ ਰਾਗੀ ਢਾਡੀ, ਮੈਨੂੰ ਮੈਨੂੰ ਇਹ ਗੱਲ ਦਾ ਪੱਕਾ ਯਕੀਨ ਆ ਵੀ ਰਾਗੀਆਂ ਢਾਡੀਆਂ ਪ੍ਰਚਾਰਕਾਂ ਦੇ ਦਿਮਾਗ ਚ ਹਰ ਇੱਕ ਦੇ ਵਿੱਚ ਇਹ ਗੱਲ ਹੈਗੀ ਆ, ਡਰਦੇ ਤੁਹਾਡੀ ਇਸ ਭੀੜ ਤੋਂ ਡਰਦੇ ਨੇ ਬੋਲਦੇ, ਕਿਉਂਕਿ ਤੁਸੀਂ ਮਾਰਨਾ ਪੈਂਦੇ ਯਾਰ, ਤੁਸੀਂ ਗਾਲਾਂ ਕੱਢਦੇ, ਗੰਦੀ ਤੋਂ ਗੰਦੀ ਤੁਸੀਂ ਗਾਲ ਕੱਢਦੇ, ਤੁਸੀਂ
ਭੈੜਾ ਤਾਂ ਭੈੜਾ ਦੀ ਸ਼ਬਦ ਬੋਲਦੇ। ਜੇ ਕੋਈ ਇੱਥੇ ਮਾਨਵਤਾ ਦੀ ਸੇਵਾ ਕਰਦਾ ਤੁਸੀਂ ਉਹਨੂੰ ਸਰਕਾਰੀ ਦੱਲੇ ਤੇ ਪਤਾ ਨਹੀਂ ਕਿਹੜੇ ਕਿਹੜੇ ਸ਼ਬਦਾਂ ਨਾਲ ਸੰਬੋਧਨ ਕਰਦੇ। ਤੁਹਾਨੂੰ ਲੱਗਦਾ ਨਹੀਂ ਤੁਹਾਡੀਆਂ ਇਹਨਾਂ ਹਰਕਤਾਂ ਕਰਕੇ ਆਉਣ ਵਾਲਾ ਬੱਚਾ ਸਾਡਾ ਸਿੱਖ ਬਣਨ ਨੂੰ ਕਦੀ ਤਿਆਰ ਹੋਏਗਾ? ਵੀ ਯਾਰ ਸਿੱਖ ਇੱਦਾਂ ਦੇ ਹੁੰਦੇ? ਸਿਆਣੇ ਬਣ ਜਾਓ ਕਿ ਅਸੀਂ ਸਾਡੀ ਸੱਚਾਈ ਆ ਵੀ ਕੀ ਸਾਡੀਆਂ ਇਹਨਾਂ ਮਾਵਾਂ ਨੇ ਸਿਰਫ ਪੁੱਤ ਇਸੇ ਕਰਕੇ ਪੈਦਾ ਕੀਤੇ ਵੀ ਇਹ ਵੱਡੇ ਕਰਨ ਬੱਚੇ ਤੇ ਮੁੜ ਕੇ ਇਹਨਾਂ ਨੂੰ ਬਲੀ ਦੇ ਬੱਕਰੇ ਬਣਾ ਦਿੱਤੇ ਜਾਣ। ਹੁਣ ਉਹਨਾਂ ਮਾਵਾਂ ਦੇ ਕਿੱਦਾਂ ਬੱਚੇ ਵਾਪਸ ਹੋਣਗੇ ਜਿਹਨਾਂ ਦੇ ਘਰੋਂ ਜਿਹੜੇ ਫਿਰ ਮੈਂ ਪਹਿਲਾਂ ਕਹਿਤਾ ਜਾਇਜ਼ ਨਜਾਇਜ਼ ਨਹੀਂ ਵੇਖੇ ਜਾਣੇ। ਜਦੋਂ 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 ਇਹ ਸਰਾਹ ਪੈਣਾ ਤੇ ਫਿਰ ਉਹਨਾਂ ਨੇ ਇਹ ਵੇਖਣਾ ਵੀ ਕਿਹੜਾ ਜਾਇਜ਼ ਤੇ ਕਿਹੜਾ ਨਜਾਇਜ਼ ਆ। ਫਿਰ ਤੁਸੀਂ ਮਿਹਰੇ ਮਾਰਦੇ ਜੇ ਜਿਹੜੇ ਤੁਸੀਂ ਫੇਸਬੁੱਕਾਂ ਤੇ ਬੈਠੇ ਜੇ ਕਿ ਉਹ ਤੁਹਾਡੇ ਘਰ ਨੂੰ ਸੇਕ ਲੱਗੂ, ਉਹ ਤੇ ਫਿਰ ਇਹ ਥੋੜਾ ਵੇਖੇਗਾ ਕਿਹਦੇ ਘਰ ਨੂੰ ਸੇਕ ਲੱਗਣਾ। ਜਿਹੜਾ ਕੋਈ ਇਹ ਬੋਲੀ ਜਿਹੜਾ ਤੁਹਾਨੂੰ ਅਕਲ ਦੀ ਗੱਲ ਸਿਆਣਪ ਦੀ ਗੱਲ ਨਾ ਟਕਰਾਉਣ ਦੀ ਗੱਲ ਦੱਸਦਾ ਵੀ ਨਾ ਟਕਰਾਓ ਭਾਈ ਆਪਣਾ ਕੰਮ ਕਰੋ ਤੁਸੀਂ, ਤੇ ਉਹਨੂੰ ਤੁਸੀਂ ਸਰਕਾਰੀ ਦੱਲੇ ਏਜੰਸੀਆਂ ਦੇ ਬੰਦੇ ਦਿੱਲੀ ਦੇ ਇਹ ਸ਼ਬਦਾਂ ਦੇ ਨਾਲ ਤੁਸੀਂ ਸੰਬੋਧਨ ਕਰਦੇ ਤੇ ਸਭ ਨੂੰ ਪਤਾ ਕੌਣ ਦਲਾਲ ਹੈਗਾ ਤੇ ਕੌਣ ਨਹੀਂ ਹੈਗਾ। ਕਿੰਨਿਆਂ ਲੋਕਾਂ ਨੇ ਅੱਜ ਤੱਕ ਰੋਟੀਆਂ ਸੇਕੀਆਂ? ਕਿਹੜੇ ਲੋਕ ਮਤਲਬ ਇਹ ਗੱਲਾਂ ਕਰਦੇ? ਤੁਸੀਂ ਲਾ ਕੇ ਭੀੜਾਂ ਨੂੰ ਤੇ ਤੁਸੀਂ ਤੁਰ ਪੈਂਦੇ ਜੇ। ਇੱਕ ਵਾਰੀ ਸਿਆਣੇ ਬਣ ਜਾਓ ਮੇਰੇ ਵੀ, ਵਿਦੇਸ਼ਾਂ ਚ ਬੈਠੇ ਮੇਰੇ ਖਾਸ ਕਰਕੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਜੀ ਲੈਣ ਦਿਓ ਯਾਰ ਲੋਕਾਂ ਨੂੰ, ਲੋਕਾਂ ਨੂੰ ਆਪਣਾ ਕੰਮ ਕਰ ਲੈਣ ਦਿਓ। ਗੁਰੂ ਸਾਹਿਬ ਜੀ ਦੀ ਇਹ ਵਿਚਾਰਧਾਰਾ ਨਹੀਂ ਸੀ, ਗੁਰੂ ਸਾਹਿਬ ਦੀ ਵਿਚਾਰਧਾਰਾ ਸੀ ਤੁਸੀਂ ਚੰਗੇ ਕੰਮ ਕਰੋ। ਜੇ ਕੋਈ ਸੱਚੀ ਸਾਡੀ ਪਹਿਚਾਣ ਦੁਨੀਆਂ ਤੇ ਚੰਗੀ ਬਣਦੀ ਆ, ਤੁਸੀਂ ਇਹੋ ਜਿਹਾ ਕੰਮ ਕਰਕੇ ਤੇ ਫਿਰ ਪਹਿਚਾਣ ਨੂੰ ਲਿਆ ਕੇ ਉੱਥੇ ਖੜਾ ਕਰ ਦਿੰਦੇ ਜੇ ਵੀ ਸਿੱਖ ਤੇ ਇੱਦਾਂ ਦੇ ਹੁੰਦੇ। ਕੀ ਹੋਣਾ ਤੁਸੀਂ ਵੇਖੋ ਕਿੱਦਾਂ ਪੇਸ਼ ਕੀਤਾ ਜਾ ਰਿਹਾ ਵਾ ਸਿੱਖਾਂ ਦੀ ਤਸਵੀਰ ਨੂੰ, ਤੇ ਇਹਦੇ ਜ਼ਿੰਮੇਵਾਰ ਕੌਣ ਨੇ? ਇੱਕ ਵਾਰ ਸੋਚੋ ਜ਼ਰੂਰ ਮੇਰੇ ਵੀਰ, ਮੇਰੀ ਹੱਥ ਜੋੜ ਕੇ ਬੇਨਤੀ। ਅਜੇ ਵੀ ਸਿਆਣੇ ਬਣ ਜਾਓ, ਜਿਹੜਾ ਆਉਂਦਾ ਸੀ ਮਗਰ ਉੱਠ ਉਸੇ ਵੇਲੇ ਉੱਠ ਕੇ ਲਾਗੇ ਤੁਰ ਪੈਂਦੇ ਹਾਂ। ਇੱਕ ਵਾਰ ਸਿਆਣੇ ਬਣ ਜਾਓ ਵੀ ਕੌਣ ਵਾ, ਕਿੱਥੋਂ ਆਇਆ, ਕਿੱਧਰ ਨੂੰ ਅਸੀਂ ਜਾਣਾ ਵਾ, ਕੀ ਕਰਨਾ ਚਾਹੁੰਦੇ ਅਸੀਂ, ਆਪਣੇ ਮਾਵਾਂ ਦੇ ਪੁੱਤ ਬਚਾਲੋ। ਤੇ ਫਿਰ ਸ਼ਬਦ ਇਹ ਬੋਲੇ ਜਾਂਦੇ ਆ, ਉੱਦਾਂ ਵੀ ਜੇ ਮਰਨਾ ਹੀ ਆ ਚਿੱਟੇ ਪੀ ਕੇ ਵੀ ਤੇ ਮਰਦੇ ਹੀ ਆ, ਮਤਲਬ ਜੇ ਤੁਸੀਂ ਮਾਰਨਾ ਹੀ ਆ ਚਿੱਟਾ ਪੀ ਕੇ ਵੀ ਮਰਨਾ ਵਾ ਤੇ ਉੱਦਾਂ ਮਰਨਾ, ਇਹਦਾ ਮਤਲਬ ਤੁਸੀਂ ਤੇ ਗੱਲ ਜਿਉਣ ਦੀ ਗੱਲ ਕਰ ਨਹੀਂ ਜੇ। ਗੁਰੂ ਸਾਹਿਬ ਦੇ ਜਿਉਣ ਦੀ ਗੱਲ ਕਹਿੰਦੇ ਜੀਓ, ਅਣਕ ਗੈਰਤ ਨਾਲ ਜੀਓ। ਤੇ ਉਹ ਤੇ ਤੁਸੀਂ ਕਈਆਂ ਨੂੰ ਵਿਦੇਸ਼ਾਂ ਵਿੱਚ ਵੀ ਗੁਲਾਮੀ ਦਾ ਅਹਿਸਾਸ ਹੋਈ ਜਾਂਦਾ ਵਿਦੇਸ਼ਾਂ 'ਚ ਬੈਠਿਆਂ ਨੂੰ, ਤੁਸੀਂ ਉਹਨਾਂ ਦੇਸ਼ਾਂ 'ਚ ਬੈਠੇ ਉੱਥੇ ਤੇ ਆਪਣਾ ਕੰਮ ਕਰੀ ਜਾਓ ਤੁਸੀਂ ਯਾਰ। ਮਾਨਸਿਕ ਤੌਰ ਤੇ ਤੁਸੀਂ ਗੁਲਾਮ ਜੇ, ਪਹਿਲਾਂ ਇਸ ਇੱਥੋਂ ਇੱਥੋਂ ਆਜ਼ਾਦ ਹੋ, ਫੋਟੋ ਆਂਡਾ ਭਰਮਕਾ ਮਨੇ ਭਇਓ ਪ੍ਰਕਾਸ਼। ਜੇ ਕੋਈ ਸਾਨੂੰ, ਮੈਂ ਨਹੀਂ ਆਉਂਦਾ ਇਹਨਾਂ ਮੌਕਿਆਂ ਤੇ ਜਿਹੜੇ ਟੀਚਰਾਂ ਕਰ ਰਹੇ ਕੋਈ ਮਜ਼ਾਕ ਉਡਾ ਰਿਹਾ, ਮੈਂ ਉਹਨਾਂ ਨਾਲ ਬਿਲਕੁਲ ਸਹਿਮਤ ਨਹੀਂ ਹੈਗਾ, ਕਿਉਂਕਿ ਪੁੱਛ ਕੇ ਵੇਖੋ ਨਾ ਮਾਵਾਂ ਦੇ ਹੰਝੂ ਵੇਖੇ ਜਾ ਰਹੇ ਜਿਹਨਾਂ ਦੇ ਘਰੋਂ ਚ ਬੱਚੇ ਗਏ। ਹੋ ਸਕਦਾ ਉਹਨਾਂ ਤੋਂ ਬਾਹਰੀ ਹੋ ਕੇ ਵੀ ਗਏ, ਉਹਨਾਂ ਬਜ਼ੁਰਗਾਂ ਨੂੰ ਪੁੱਛ ਕੇ ਵੇਖੋ ਜਿਹਨਾਂ ਇੱਕ ਇੱਕ ਤੇ ਪਹਿਲਾਂ ਪੁੱਤ ਵਾ, ਉਹ ਵਿਚਾਰੇ ਰੁਲਣਗੇ ਹੁਣ ਥਾਣਿਆਂ ਵਿੱਚ ਜਾ ਕੇ ਜਮਾਨਤਾਂ ਕਰਾਉਣ ਵਾਸਤੇ, ਮੁੜ ਕੇ ਕਈਆਂ ਮਗਰ ਵੀ ਨਹੀਂ ਤੁਰਨਾ ਬਾਅਦ ਦੇ ਵਿੱਚ। ਅਜੇ ਵੀ ਮੇਰੇ ਵੀਰ ਸਿਆਣੇ ਬਣ ਜਾਓ, ਸੂਝਵਾਨ ਬਣ ਜਾਓ। ਜੇ ਮਾਵਾਂ ਨੇ ਬੱਚੇ ਪੈਦਾ ਕੀਤੇ ਆ, ਅਕਲ ਗੈਰਤ ਇਹ ਜ਼ਿੰਦਗੀ ਦੇ ਵਿੱਚ ਜਿਹੜੀ ਆ ਚੰਗੀ ਲਿਆ ਕੇ, ਸੋਚ ਚੰਗੀ ਆਪਣੇ ਅੰਦਰ ਵਿੱਚ ਪੈਦਾ ਕਰੋ। ਜੋ ਅਸੀਂ ਜ਼ਿੰਦਗੀ ਜਿਉਣਾ ਚਾਹੁੰਦੇ ਹਾਂ ਉਹ ਜ਼ਿੰਦਗੀ ਜੀਓ, ਗੁਰੂ ਦੀ ਬਾਣੀ ਨੂੰ ਪੜ੍ਹ ਕੇ ਸਮਝ ਕੇ, ਬੁਰਿਆਂ ਕੰਮਾਂ ਤੋਂ ਬਚ ਕੇ ਆਪਣੇ ਆਪ ਨੂੰ, ਤੇ ਬਾਜੋ ਸੱਚਾਈ ਆ ਇਹੋ ਜਿਹੇ ਗਿਰਜਾਂ ਤੋਂ, ਇਹੋ ਜਿਹੇ ਪਖੰਡੀਆਂ ਤੋਂ ਬਾਜੋ ਜਿਹੜੇ ਸਾਨੂੰ ਕਈ ਵਾਰੀ ਆਪਣੇ ਪਿੱਛੇ ਲਾ ਕੇ ਕਿਤੋਂ ਦੇ ਕਿਤੇ ਲੈ ਜਾਂਦੇ ਆ। ਮੈਨੂੰ ਪਤਾ ਮੇਰੀਆਂ ਗੱਲਾਂ ਚੁਭਣੀਆਂ, ਪਰ ਮੈਂ ਇਸ ਗੱਲ ਦੀ ਪਰਵਾਹ ਨਹੀਂ ਕਰਦਾ, ਕੱਢੀ ਜਾਓ ਗਾਲਾਂ। ਅਸੀਂ ਤੇ ਹਮੇਸ਼ਾ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ, ਭਾਈ ਪੜ੍ਹੋ ਸਮਝੋ। ਫਿਰ ਆਹ 5-7 ਦਿਨ ਤੋਂ ਮੈਂ ਵੇਖ ਰਿਹਾ, ਉਦੋਂ ਤੋਂ ਇਹ ਸ਼ਬਦ ਬੋਲਿਆ ਰਿਹਾ, ਤੁਹਾਡੇ ਮੂੰਹ ਦੰਦਰਾ ਪੈਂਦੇ ਤੁਸੀਂ ਬੋਲਦੇ ਨਹੀਂ। ਅਸੀਂ ਤੇ ਪਹਿਲਾਂ ਹੀ ਬੋਲਦੇ ਹਾਂ, ਤੁਹਾਨੂੰ ਪਹਿਲਾਂ ਕਹਿੰਦੇ ਹਾਂ ਵੀ ਸਿਆਣੇ ਬਣੋ ਮੇਰਾ ਵੀਰ, ਸਿਆਣੇ ਬਣੋ। ਤੁਹਾਡੀਆਂ ਅਸੀਂ ਇਹਨਾਂ ਗੱਲਾਂ ਨਾਲ ਬਿਲਕੁਲ ਸਹਿਮਤ ਨਹੀਂ ਹੈਗੇ, ਅਸੀਂ ਤੁਹਾਨੂੰ ਸਮਝਾਉਂਦੇ ਹਾਂ ਇਹਨਾਂ ਗੱਲਾਂ ਤੋਂ ਪਹਿਲਾਂ ਰੋਕਦੇ ਹੋ, ਨਾ ਕਰੋ ਇਹ ਕੰਮ, ਨਾ ਟਕਰਾਅ 'ਚ ਕੋਈ ਫਾਇਦਾ ਨਹੀਂ ਹੈ। ਤੁਸੀਂ ਆਪਣਾ ਕੰਮ ਕਰੋ। ਗੁਰੂ ਸਾਹਿਬ, ਤੁਸੀਂ ਗੁਰੂ ਸਾਹਿਬ ਦੀ ਹਿਸਟਰੀ, ਅਰੇ ਪ੍ਰਚਾਰਕ ਹੀ ਉੱਠ ਕੇ ਬੇਟਾ ਗੁਰੂ ਸਾਹਿਬ ਦੀ ਹਿਸਟਰੀ ਦੀਆਂ ਗੱਲਾਂ ਕਰਦੇ ਆ। ਜੇ ਗੁਰੂ ਸਾਹਿਬ ਵੀ ਜੰਗ ਕਰਨਾ ਚਾਹੁੰਦੇ ਨਾ ਤੇ ਅਨੰਦਪੁਰ ਸਾਹਿਬ ਹੀ ਕਰਦੇ, ਅਨੰਦਪੁਰ ਸਾਹਿਬ ਕਦੇ ਛੱਡਦੇ ਨਾ। ਉਹ ਚਮਕੌਰ ਸਾਹਿਬ ਉੱਥੋਂ ਨਿਕਲੇ ਤਾਂ ਸੀ ਗੁਰੂ ਸਾਹਿਬ ਕਿ ਮੈਂ ਟਕਰਾਅ ਨਹੀਂ ਚਾਹੁੰਦਾ, ਮੈਂ ਤਾਂ ਲੜਾਈਆਂ ਮੁਕਾਉਣਾ ਚਾਹੁੰਦਾ। ਤੁਸੀਂ ਟਕਰਾਅ ਦੇ ਵਿੱਚ ਜਾਣ ਕੇ ਪੈਂਦੇ ਜੀ। ਪੁੱਛ ਕੇ ਵੇਖੋ ਉਹਨਾਂ ਪਰਿਵਾਰਾਂ ਨੂੰ ਜਿਹਨਾਂ ਪਰਿਵਾਰਾਂ ਦੇ ਉੱਤੇ ਪਰਚੇ ਪੈ ਗਏ ਆ, ਉਹ ਕਿੱਦਾਂ ਵਿਚਾਰੇ ਜਮਾਨਤਾ ਕਰਾਉਣਗੇ ਤੇ ਕਿੱਦਾਂ ਹੁਣ ਆਪਣੇ ਬੱਚਿਆਂ ਨੂੰ, ਫਿਰ ਕਈ ਵਿਆਹ ਤੇ ਕਈ ਅਣਵਿਆਹੇ ਆ। ਨਾ ਪੱਠੀ ਝੁਕੋ ਇਹਨਾਂ ਨੂੰ, ਪੰਪ ਦੇਈ ਜਾਂਦੇ ਤੁਸੀਂ ਫੇਸਬੁੱਕਾਂ ਤੇ ਯੋਧੇ ਆ ਸੂਰਮੇ ਆ, ਇੱਦਾਂ ਤੁਸੀਂ ਸ਼ਬਦ ਬੋਲ ਬੋਲ ਕੇ ਤੁਸੀਂ, ਤੇ ਢਾਡੀਆਂ ਨੇ ਮਿੰਟੋ ਮਿੰਟੀ ਵਾਰਾਂ ਵੀ ਗਾ ਕੇ ਤੇ ਗਾਉਣੀਆਂ ਵੀ ਸ਼ੁਰੂ ਕਰ ਦਿੱਤੀਆਂ। ਚਲੋ ਘਰ ਨੂੰ ਸੇਕ ਲੱਗਦਾ, ਪਤਾ ਫੇਰ ਲੱਗਦਾ ਆ ਜਿਹੜੇ ਪੁੱਛਦੇ ਨੇ ਮੱਸਿਆ ਕਿਹੜੀ ਮੱਸਿਆ ਲੱਗਣੋਂ ਚੱਲੀ ਆ, ਪੁੱਛ ਕੇ ਵੇਖੋ 84 ਯੁੱਗ ਚ ਵਾਪਰਿਆ ਮੱਸਿਆ ਲੱਗਣੋਂ ਹਟੀ ਆ ਕਿ ਨਹੀਂ ਹਟੀ, ਜਿਹਨਾਂ ਦੇ ਘਰਾਂ ਦੇ ਚਿਰਾਗ ਬੁਝੇ। ਇਸ ਕਰਕੇ ਮੇਰੇ ਵੀਰੋ